ਪੰਜਾਬ ਦੀ ਸਿਆਸਤ ਗਰਮਾਈ ਹੋਈ ਆ। ਪੋਸਟਰ ਵੱਖ ਵੱਖ ਸਿਆਸਤਦਾਨਾਂ ਨੇ ਲੱਗ ਰਹੇ ਨੇ ਗੁੰਮਸ਼ੁਦਾ ਦੀ ਤਲਾਸ਼। ਪਹਿਲਾਂ ਸਨੀ ਦਿਓਲ ਦੇ ਪੋਸਟਰ ਲੱਗੇ ਆ, ਉਸ ਤੋਂ ਬਾਅਦ ਸੁਖਪਾਲ ਖਹਿਰਾ ਦੇ ਪੋਸਟਰ ਲੱਗੇ ਅਤੇ ਇਸ ਵਕਤ ਅਸੀਂ ਖੜ੍ਹੇ ਹਾਂ ਹਲਕਾ ਖਡੂਰ ਸਾਹਿਬ ਦੇ ਕਸਬਾ ਗੋਇੰਦਗੜ੍ਹ ਸਾਹਿਬ ਵਿਖੇ, ਜਿੱਥੇ ਕਿ ਜਿਹੜੇ ਹਲਕੇ ਦੇ ਵਿਧਾਇਕ ਆ ਰਮਨਜੀਤ ਸਿੰਘ ਸਿੱਕੀ, ਉਹਨਾਂ ਦੇ ਪੋਸਟਰ ਜਿਹੜੇ ਆ ਗੁੰਮਸ਼ੁਦਾ ਦੀ ਤਲਾਸ਼ ਅਤੇ ਦਰਸ਼ਨਾਂ ਨੂੰ ਤਰਸੇ ਲੋਕ ਜਿਹੜੇ ਅਣਪਛਾਤੇ ਵਿਅਕਤੀ ਵੱਲੋਂ ਰਾਤ ਦੇ ਸਮੇਂ ਲਗਾ ਰਹੇ। ਤੁਹਾਨੂੰ ਪੋਸਟਰ ਦਿਖਾਉਂਦੇ ਹਾਂ ਕਿ ਆਹ ਜਿਹੜੇ ਪੋਸਟਰ ਵਾ, ਇਹ ਰਮਨਜੀਤ ਸਿੰਘ ਸਿੱਕੀ ਆ ਹਲਕਾ ਵਿਧਾਇਕ ਖਡੂਰ ਸਾਹਿਬ ਦੇ, ਉਹਨਾਂ ਦੇ ਪੋਸਟਰ ਲੱਗੇ ਹੋਏ ਨੇ ਅਤੇ ਉੱਤੇ ਲਿਖਿਆ ਹੋਇਆ ਗੁੰਮਸ਼ੁਦਾ ਹੋਇਆ ਹਲਕਾ ਖਡੂਰ ਸਾਹਿਬ ਦਾ MLA ਰਮਨਜੀਤ ਸਿੰਘ ਸਿੱਕੀ, ਦਰਸ਼ਨਾਂ ਨੂੰ ਤਰਸੇ ਲੋਕ, ਹਲਕੇ ਵਿੱਚ ਵਿਕਾਸ ਕਾਰਜ ਜਿਹੜੇ ਖਡੂਰ ਸਾਹਿਬ ਦੇ ਜਿਹੜੇ ਵਿਕਾਸ ਕਾਰਜ ਜਿਹੜੇ ਨਹੀਂ ਹੋਏ ਉਹ ਮੁਸ਼ਕਲਾਂ ਲਿਖੀਆਂ ਹੋਈਆਂ ਨੇ। ਟੁੱਟੀਆਂ ਸੜਕਾਂ ਪਰ ਬਣਾਉਣੀਆਂ ਨਹੀਂ, ਨੌਜਵਾਨਾਂ ਨੂੰ ਰੁਜ਼ਗਾਰ ਮੁਹੱਈਆ ਕਰਾਉਣ ਵਿੱਚ ਕੋਈ ਕਾਰਵਾਈ ਨਹੀਂ ਕੀਤੀ, ਹਲਕੇ ਵਿੱਚ ਰੇਤ ਮਾਫੀਆ ਨੂੰ ਸ਼ਹਿਦ ਦੇਣਾ, ਨਜਾਇਜ਼ ਪਰਚੇ ਕਰਵਾਉਣੇ, ਸਰਕਾਰੀ ਦਫ਼ਤਰਾਂ ਵਿੱਚ ਲੁੱਟ ਮਚਾਈ ਅਤੇ ਹੋਰ ਵੀ ਬਹੁਤ ਸਾਰੇ ਵਿਕਾਸ ਕਾਰਜ ਕਰਵਾਏ ਗਏ ਜੋ ਦੱਸੇ ਨਹੀਂ ਜਾ ਸਕਦੇ, ਵੱਲੋਂ ਸਮੂਹ ਹਲਕਾ ਨਿਵਾਸੀ ਖਡੂਰ ਸਾਹਿਬ ਦੇ ਵਿਧਾਇਕ ਰਮਨਜੀਤ ਸਿੰਘ ਜਿਹੜੇ ਕਿ ਲੰਮੇ ਸਮੇਂ ਤੋਂ ਖਡੂਰ ਸਾਹਿਬ ਤੋਂ ਜਿਹੜੇ ਗਾਇਬ ਦਿਖਾਈ ਦੇ ਰਹੇ ਨੇ, ਹਲਕੇ ਦੇ ਵਿੱਚ ਆਉਂਦੇ ਨਹੀਂ, ਇਹ ਲੰਮਾ ਸਮਾਂ ਹੋ ਗਿਆ ਉਹਨਾਂ ਨੂੰ, ਵੋਟਾਂ ਵੇਲੇ ਜਿਹੜੀਆਂ ਲੋਕ ਸਭਾ ਦੀਆਂ ਵੋਟਾਂ ਤੁਸੀਂ ਲੰਘ ਕੇ ਗਈਆਂ ਨੇ, ਉਹਦੇ ਵਿੱਚ ਵੀ ਉਹਨਾਂ ਦੀ ਕੋਈ ਜ਼ਿਆਦਾ ਮੌਜੂਦਗੀ ਨਹੀਂ ਪਾਈ ਗਈ ਲੋਕ ਸਭਾ ਦੀਆਂ ਵੋਟਾਂ ਦੇ ਵਿੱਚ, ਅਤੇ ਇਸ ਤੱਕ ਕਿ ਧੜੇ ਬਣੇ ਹੋਏ ਨੇ ਕਾਂਗਰਸ ਦੇ ਖਡੂਰ ਸਾਹਿਬ ਹਲਕੇ ਦੇ ਵਿੱਚ। ਪਿਛਲੇ ਦਿਨੀ ਜਿਹੜੇ ਆ ਖਡੂਰ ਸਾਹਿਬ ਦੇ ਜਿਹੜੇ ਰਮਨਜੀਤ ਸਿੱਕੀ ਦੇ ਖਾਸ ਆ, ਉਹ ਕਾਂਗਰਸੀ ਹੋਰ ਧੜੇ ਦੇ ਵਿੱਚ ਹੋਰ ਧੜੇ ਕਾਂਗਰਸੀ ਦੇ ਵਿੱਚ ਜਾ ਮਿਲ ਚੁੱਕੇ ਨੇ ਉਹ, ਅਤੇ ਰਮਨਜੀਤ ਸਿੱਕੀ ਨੂੰ ਵੱਡਾ ਝਟਕਾ ਲੱਗ ਸਕਦਾ। ਸਿੱਕੀ ਸਾਹਿਬ ਜਿਹੜੇ ਆ ਉਹ ਲਗਾਤਾਰ ਹੀ ਹਲਕੇ ਤੋਂ ਬਾਹਰ ਦਿਖਾਈ ਦੇ ਰਹੇ ਨੇ, ਅਤੇ ਸੰਗਤਾਂ ਜਿਹੜੀਆਂ ਖਡੂਰ ਸਾਹਿਬ ਜਿਹੜਾ ਇਤਿਹਾਸਿਕ ਨਗਰ ਆ, ਹਲਕਾ ਖਡੂਰ ਸਾਹਿਬ ਇੱਕ ਬਹੁਤ ਇਤਿਹਾਸਿਕ ਨਗਰ, ਸੜਕਾਂ ਟੁੱਟੀਆਂ ਹੋਈਆਂ ਨੇ ਉੱਥੇ ਬਹੁਤ ਲੰਮੇ ਚਿਰ ਤੋਂ, 550 ਸਾਲਾਂ ਲੰਘ ਕੇ ਗਿਆ ਵਾ, ਤੁਸੀਂ ਉਹਦੇ ਵਿੱਚ ਵੀ ਇਹ ਜਿਹੜੇ ਰਮਨਜੀਤ ਸਿੰਘ ਸਿੱਕੀ ਆ ਉਹਨਾਂ ਦੀ ਮੌਜੂਦਗੀ ਨਹੀਂ ਪਾਈ ਗਈ। ਹੋਰ ਵੀ ਇੱਥੇ ਬਿਆਸ ਦਰਿਆ ਵਾ, ਉੱਥੇ ਜਦੋਂ ਹੜ੍ਹ ਆ ਗਏ ਆ ਅਤੇ ਉਹਦੇ ਵਿੱਚ ਵੀ ਰਮਨਜੀਤ ਸਿੰਘ ਸਿੱਕੀ ਨਹੀਂ ਪਹੁੰਚੇ ਉੱਥੇ ਹਲਕੇ ਦੀਆਂ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ, ਅਤੇ ਇਸ ਤੋਂ ਬਾਅਦ ਜਿਹੜੇ ਹਲਕੇ ਦੇ ਲੋਕਾਂ ਵੱਲੋਂ ਜਿਹੜੇ ਆ ਲਿਖਿਆ ਹੋਇਆ ਸਮੂਹ ਹਲਕਾ ਨਿਵਾਸੀ ਪੋਸਟਰਾਂ ਦੇ ਵਿੱਚ, ਅਤੇ ਹਲਕਾ ਨਿਵਾਸੀਆਂ ਵੱਲੋਂ ਜਿਹੜਾ ਕਿ ਇਹ ਗੁੰਮਸ਼ੁਦਾ ਦੇ ਪੋਸਟਰ ਲਗਾ ਦਿੱਤੇ ਗਏ ਨੇ। ਪਹਿਲਾਂ ਸਨੀ ਦਿਓਲ ਦੇ ਪੋਸਟਰ ਲੱਗੇ ਸੀ, ਉਸ ਤੋਂ ਬਾਅਦ ਸੁਖਪਾਲ ਖਹਿਰਾ ਦੇ ਪੋਸਟਰ ਲੱਗੇ, ਅਤੇ ਹੁਣ ਇਹ ਵਿਧਾਇਕ ਰਮਨਜੀਤ ਸਿੰਘ ਸਿੱਕੀ ਜਿਹੜੇ ਖਡੂਰ ਸਾਹਿਬ ਤੋਂ ਵਿਧਾਇਕ ਨੇ ਉਹਨਾਂ ਦੇ ਪੋਸਟਰ ਲੱਗ ਚੁੱਕੇ ਨੇ, ਅਤੇ ਵੇਖਣਾ ਹੁਣ ਇਹ ਹੋਏਗਾ ਕਿ ਜਿਹੜੇ ਰਮਨਜੀਤ ਸਿੰਘ ਸਿੱਕੀ ਆ ਉਹ ਇਹਨਾਂ ਪੋਸਟਰਾਂ ਦੇ ਗੁੰਮਸ਼ੁਦਾ ਦੀ ਤਲਾਸ਼ ਲਿਖੀ ਹੈ, ਗੁੰਮਸ਼ੁਦਾ ਤੋਂ ਬਾਅਦ ਉਹ ਲੋਕਾਂ ਨੂੰ ਉਹ ਮਿਲਦੇ ਆ ਜਾਂ ਨਹੀਂ ਮਿਲਦੇ। ਸਿੰਘ ਖਹਿਰਾ, ਦੈਨਿਕ ਸਵੇਰਾ TV। ਕੈਨੇਡਾ ਦਾ ਸਟੱਡੀ ਵੀਜ਼ਾ ਸਿਰਫ 5 ਲੱਖ ਰੁਪਏ ਦੇ ਵਿੱਚ, 5 ਲੱਖ ਰੁਪਇਆ ਦੇਣਾ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ 1 ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬ੍ਰਾਮਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ 5 ਲੱਖ ਰੁਪਏ 'ਚ ਜਾਓਗੇ, ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ। ਰਫੀਕ ਮੁਹੰਮਦ, ਫ੍ਰੀ ਸੇਵਾ ਫ੍ਰੀ ਸਮਾਧਾਨ, 51 ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹਲ, ਵਸ਼ੀਕਰਨ, ਲਵ ਮੈਰਿਜ, PR, ਲੋਟਰੀ ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਤੇ 4 ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲੋਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।